हाँ जी, तो मित्रों वेलकम आ थोड़ा एक होर नवें ब्लॉग दे विच। ते जिवें कि तुसीं पिछले ब्लॉग दे विच देखिया होना है ना, जिन्हां बाईआं ने भी आपां मगराटां तों जिहड़ी लाइट्स ने वह खोलतीआं सी, हैंडल भी खोलते सीगे, ते जिहड़ी टेप आ इह आपां लाउणी सी, ते हुण आपां नूं लाउण लगदे सी घरे। ते आ देखो इन्नी कु तां ला ली नीचों मगराट यार, है ना, सही भी आ ते थोड़े मोटे झरीटां भी ने, क्योंकि पहला तकरीबन यह है ना 9 साल या 10 साल इदा ही चलिया है। टेप तो हूँ कराई आ, ये नौ मॉडल आ ट्रैक्टर, तो हम आप टेप लाने तो देखते नीचों कंडीशन कहो जी आ, तो उस तो बाद देखते हैं जो सलाह हुई है ना मगराटां च पेंट कराने की, क्योंकि वो देखो जर जर बहुत लगी पई आई पई आ। जो ना करा हो पेंट तो फिर हजे आप फिलहाल इदा ही टेप करा देंगे मगराटा, तो महीने क तक आप फतेहगढ़ साहब तो जब जाना हों अपने सभा तो उस पहला पहला आप पेंट करा लाँगे, तो फिलहाल आप इदिन टेप करा देंगे। तो हूँ आप लगते हैं टेप ला हूँ, तो उस पहला थोड़ा जहा कपड़ा मार के साफ जी कर लीए, और रेता रूता जो साफ जी कर लें पहला, तो देखो हूँ तुम अगे लो जी मित्रों। तो टेप लग गया हूँ ला हूँ, तो इधर साइड जी तो ला ली, तो हूँ मैं एक्स च सूट कर रहा, तो मेरे वाला बैटरी लो हो गई तो लाता चार्ज से, तो हम तुम अगे टाइम लैप्स ला के दिखा वै, तुम टाइम लैप्स करो इंजॉय। लो जी मित्रों, इन्ना टाइम मेहनत करने तो बाद मैं लगता अद्धा घंटा हुआ सू लगे उत्तर आ ली है मूहरों, तो वह पिछों उत्थे तक सारी लै गई, तो बिच बिच रंग भी थोड़ा थोड़ा कितों ना कितों लै रहा, मैं दिखाना उतर के आ देखो नीचे खलारा, तो आ देखो इन्ना रंग है ना जोड़ा सीगा ये पहला लिखा हुआ सी, तो जोड़ा आ सैड वाला ये हम नाल लै गया, तो आ भी लै गया, तो आ जर ये करके इन्हें चीज़ा करके कहना मैं भी रंग कराने वाले आओ जी मित्रों। इन्नी मेहनत तो बाद लगता पौना घंटा घंटा हो गया होना, तो अग्यों लही है सारी, आ पिछों लही है सारी, तो आ थोड़ा जहा पीस रह गया हजे भी, तो उधर लमगराट तो सारा ही रहा, तो सू मैं थोड़ा जहा दूरों भी दिखा, चिट्टा मगराट यार घट वधिया लगता, देखो काला मगराट वधिया लगता आ काला ते ओ चिट्टा, बाकी तुसीं कमेंट करके दस्सो भी किवें वधिया लगता, जे चिट्टा वधिया लगता हो तां आपां इन्हां नूं नवां जदों पेंट करावांगे आपां फिर इदां ही छड्ड दांगे, ते नहीं फिर आपां टेप करा के जे नवां पेंट भी करावांगे तो बाद भी टेप ही करा दांगे उपर, नाले पेंट बचे रहू झरीटां नहीं पैणगियां, पर जे चिट्टा भी रखना तो आप लैमीनेशन करा देंगे, वह कोई चक्कर नहीं, बाकी तुसीं कमेंट करके दस्यो भी किवें रखिए। तो पेंट यार हजे नहीं कराउंदे इन्हां नूं फाइनल काम, क्योंकि टेप ही करावांगे हजे, तो क्योंकि पेंट नाल यार बहुत जब सड़ जाना, एक तो आपां नूं खोलना पैना म्यूजिक सिस्टम, तो हुड तो यू भी सारा कुछ खोलना पैना, फिर मगराट खोलणगे आ प्लेयर भी खोलना पैना, तो फिर मगराटां दे इत्थे सारे ते रंग होगा, तो रंग हजे आप रिमां भी करा, रिमां पहल करा लाँगे, तो देखते हैं इन्हों यार दुए लोट आ चीज़ बिचाली ना इदा मतलब बाहर न पुट्ठा घुमा के इनू सीधा पा के फिर देखा इन्हे तो टूटी बहर आजूगी, तो उमें पा के देखा, तो जिन्हें किसी ने ना नूरपल वाला ट्रैक्टर देखा फोड़ वे उमें पाए हुए आचली चीज़ पुट्ठी, तो उमें आप देखा पा के जो उमें सट रहा कम, तो बाकी देखते अगे है ना किमें मानता, तो फिलहाल तो आप इन्ना का कम करिया, तो हम ट्रैक्टर लाने आप अंदर, तो बाकी सवेरे देखते हैं जे जल्दी टाइम लगे साजरे तो पट लाँगे सवेरे, नहीं फिर कल सवेरे इतने जावे तो बई ने आप तो ला ही लैनी है ना, तो नाल थोड़ा थोड़ा जहा रंग भी पट्टा है ना ने आ, बाकी देखो तुम आह दाग है पहला नहीं छतरी का, तो आ जर लगी हुई है मगराट खराब आ यार काफ़ी है ना सैडा, इधरों कुछ ठीक है जी आ देखो
ਅੱਗਿਓ ਇਹ ਲਾਈਟ ਦੇ ਨੀਚੋ ਇੱਥੇ ਗਾਰਾ ਅੱਗੇ ਖੜ ਗਿਆ ਸੀ ਨਾ, ਮਤਲਬ ਜਿਹੜੀਆਂ ਪੁਰਾਣੀਆਂ ਲਾਈਟਾਂ ਸੀ ਆਹ ਚੌਰਸਾ ਦੇਖੋ ਦਾਗ, ਅਤੇ ਉਹ ਕਿਹੜਾ ਕਦੇ ਖੋਲ੍ਹ ਕੇ ਸਾਫ਼ ਕੀਤੀਆਂ ਸੀ ਅੱਗੇ, ਉਹਨਾਂ ਨੀਚੇ ਗਾਰਾ ਗੂਰਾ ਖੜ ਕੇ ਐਵੇਂ ਜਰ ਲੱਗੀ ਹੋਈ ਆ, ਪਿੱਛੇ ਵੀ ਆ, ਪਿੱਛੇ ਬਹੁਤ ਜ਼ਿਆਦਾ ਆ, ਆਹ ਦੇਖੋ ਬਾਕੀ ਮਗਰਾਟ ਸਾਫ਼ ਆ। ਨਿਕਾਵਰੇ ਇੱਥੇ ਸਟੀਕਰ ਲੱਗਿਆ ਹੋਇਆ ਸੀਗਾ ਐਵੇਂ ਦਾ, ਅਤੇ ਉਹ ਸਟੀਕਰ ਆ ਜਿਹੜਾ ਉਹ ਤਾਂ ਹੀ ਲਾਇਆ ਹੋਇਆ ਸੀਗਾ ਕਿ ਇਹ ਜਿਹੜੀਆਂ ਝਰੀਟਾਂ ਨੇ ਇਹ ਸ਼ੁਰੂ ਤੋਂ ਹੀ ਪਈਆਂ ਹੋਈਆਂ ਨਹੀਂ ਆ, ਜਦੋਂ ਨਵਾਂ ਟਰੈਕਟਰ ਲਿਆ ਸੀ ਉਦੋਂ ਥੋੜ੍ਹੇ ਟਾਈਮ ਬਾਅਦ ਪੈ ਗਈਆਂ ਸੀ, 2 ਕੁ ਮਹੀਨਿਆਂ ਬਾਅਦ, ਅਤੇ ਉਦੋਂ ਹੀ ਕਹਿੰਦੇ ਸਟੀਕਰ ਲਾਇਆ ਸੀਗਾ ਇੱਥੇ, ਅਤੇ ਉਦੋਂ ਦਾ ਹੀ ਉਹ ਸਟੀਕਰ ਲੱਗਿਆ ਹੋਇਆ ਸੀਗਾ, ਟੇਪ ਕਰਨ ਲੱਗੇ 2-2.5 ਸਾਲ ਪਹਿਲਾਂ ਆਪਾਂ ਉਹ ਲਾਇਆ ਸੀਗਾ, ਅਤੇ ਇਹ ਝਰੀਟਾਂ ਵਿੱਚ ਲੁਕੋਤੀਆਂ ਸੀ। ਅਤੇ ਬਾਕੀ ਲੁੱਕ ਚੈੱਕ ਕਰ ਲਓ ਤੁਸੀਂ ਵੀ ਕਾਲਾ ਮਗਰਾਟ ਵਧੀਆ ਲੱਗਦਾ ਜਾਂ ਫਿਰ ਚਿੱਟਾ, ਬਾਕੀ ਜਿਵੇਂ ਤੁਸੀਂ ਕਹੋਗੇ ਨਾ ਆਪਾਂ ਉਮੀ ਦੇਖ ਲਾਂਗੇ ਕਰ ਲਾਂਗੇ ਫਿਰ। ਅਤੇ ਫਿਲਹਾਲ ਤਾਂ ਕਰਨੀ ਹੀ ਪੈਣੀ ਆ ਟੇਪ, ਬਾਕੀ ਟੇਪ ਸਾਰੀ ਲਾ ਕੇ ਦੇਖਾਂਗੇ, ਜੇ ਜ਼ਿਆਦਾ ਹਾਲਤ ਨਾ ਖਰਾਬ ਹੋਈ ਫਿਰ ਆਪਾਂ ਇੱਦਾਂ ਵੀ ਰੱਖ ਲਾਂਗੇ। ਜ਼ਰੂਰ ਕਮੈਂਟ ਕਰਕੇ ਦੱਸਿਓ ਹੈ ਨਾ, ਕਰ ਲਓ ਲੁੱਕ ਚੈੱਕ। ਅਤੇ ਬਾਕੀ ਕਿਉਂਕਿ ਟਰੈਕਟਰ 'ਚ ਹੋਰ ਰੰਗ ਹੈ ਨਹੀਂ ਨਾ, ਕਰੀਮ ਕਿਤੇ ਵੀ ਕਰੀਮ ਰੰਗ ਨਹੀਂ, ਸਿਰਫ ਆਹ ਇਹ ਵੀ ਬਸ 2-4 ਦਿਨਾਂ ਦੀ ਆ, ਅਤੇ ਹੱਦ ਹਫ਼ਤਾ ਜਾਂ 10 ਦਿਨ 10 ਦਿਨਾਂ ਤੱਕ ਇਹਨੂੰ ਕਰ ਦੇਣਾ ਬਲੈਕ ਆਲ, ਅਤੇ ਹੋਰ ਕਿਤੇ ਨਹੀਂ ਹੈਗਾ ਕਰੀਮ ਰੰਗ। ਉਹ ਹੁੱਡ ਦੇ ਵਿੱਚ ਕੱਪੜਾ ਉਹਨੂੰ ਨਾ ਕਹਿ ਦਿਓ। ਅਤੇ ਮਗਰਾਟ ਆਹ ਚੀਜ਼ ਦਾ ਸਰ ਜਾਂਦਾ, ਆਹ ਚੀਜ਼ ਇਕੱਲੀ ਉਹ ਮਤਲਬ ਝਾਕ ਰਹੀ ਹੈ, ਮੈਂ ਦੂਰ ਦਿਖਾਉਣਾ ਮਾੜਾ ਜਿਹਾ ਕਲੱਕ ਦੇਖੋ, ਉਹ ਮਗਰਾਟ ਇਕੱਲਾ ਹੀ ਦੂਰੋਂ ਚਮਕ ਰਿਹਾ, ਬਾਕੀ ਸਾਰਾ ਟਰੈਕਟਰ ਬਲੈਕ ਬਲੈਕ ਆ, ਇਕੱਲਾ ਹੀ ਚਿੱਟਾ ਚਿੱਟਾ ਦੇਖ ਰਿਹਾ, ਬਾਕੀ ਤੁਸੀਂ ਦੱਸਿਓ। ਅਤੇ ਹੁਣ ਆਪਾਂ ਮਿਲਦਾ ਜੀ ਕੱਲ੍ਹ ਨੂੰ ਸਵੇਰੇ। ਲਓ ਜੀ ਮਿੱਤਰੋ, ਅਗਲਾ ਦਿਨ ਹੋ ਚੁੱਕਿਆ, ਅਤੇ ਗਰਮ ਪਾਣੀ ਪਾ ਪਾ ਟੇਪਾਂ ਲਾ ਰਹੇ ਹਾਂ, ਅਗਲੇ ਤੋਂ ਵੀ ਅਗਲਾ ਦਿਨ ਆਏ, ਅਤੇ ਪਰਸੋਂ ਲਾਹੀ ਸੀ ਆਪਾਂ ਸ਼ਾਮ ਨੂੰ ਟੇਪ ਆ ਪਹਿਲਾਂ ਵਾਲੀ ਉੱਧਰਲੇ ਮਗਰਾਟ ਵਾਲੀ, ਅਤੇ ਆਹ ਹੁਣ ਪਹਿਲਾਂ ਗਰਮ ਪਾਣੀ ਪਾ ਕੇ ਇੰਨੀ ਇੱਕ ਵਾਰ 'ਚ ਲੈ ਗਈ, ਹੁਣ ਥੋੜ੍ਹਾ ਜਿਹਾ ਹੋਰ ਪਾ ਰਿਹਾ, ਠੰਡੀ ਹੋ ਗਈ ਸੀ, ਤਨਵਾਹ ਪਾ ਕੇ ਦੋਨੇ ਸਾਈਡ ਪਾਣੀ, ਉੱਧਰ ਥੋੜ੍ਹੀ ਹੀ ਰਹਿੰਦੀ ਆ ਦੇਖੋ ਇੰਨੀ ਕੁ ਰਹਿੰਦੀ ਆ, ਅਤੇ ਪਾ ਕੇ ਪਾਣੀ, ਉਹ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ। ਮਗਰਾਟ ਯਾਰ ਬਹੁਤ ਖਰਾਬ ਆ ਨੀਚੋਂ, ਪੇਂਟ ਕਰਾਉਣ ਵਾਲੇ ਆ ਪਰ ਹਜੇ ਨਹੀਂ ਕਰਾਉਂਦੇ, ਹਜੇ ਇੱਦਾਂ ਟੇਪ ਕਰਾਵਾਂਗੇ ਇਹਨਾਂ ਨੂੰ, ਅਤੇ ਕਿਉਂਕਿ ਯਾਰ ਪੇਂਟ ਨਾਲ ਬਹੁਤ ਜੱਬ ਛਿੜ ਜਾਣਾ, ਯੂਜ ਆ ਖੋਲ੍ਹਣੀ ਪੈਣੀ ਆ ਸਾਰੇ ਮਗਰਾਟ, ਹੁਣ ਡੱਕ ਡੁੱਕ ਹੁੱਡ ਸਾਰਾ ਕੁਛ ਖੋਲ੍ਹਣਾ ਪੈਣਾ, ਇੰਨਾ ਜੱਬ ਜਾਂ ਜ਼ਿਆਦਾ ਵੱਧ ਜੂ, ਫਿਰ ਕਰਾ ਲਾਂਗੇ। ਫਿਲਹਾਲ ਹੁਣ ਟੇਪੇ ਦੁਆਰੇ ਕਰਾਵਾਂਗੇ, ਅਤੇ ਹੁਣ ਆਹ ਟੇਪ ਲਾ ਲਈਏ ਫਿਰ ਦਿਖਾਉਣਾ ਤੁਹਾਨੂੰ ਮੈਂ। ਅਤੇ ਲਓ ਜੀ ਮਿੱਤਰੋ, ਆਪਾਂ ਟੇਪ ਸਾਰੀ ਲਾ ਤੀ ਆ, ਅਤੇ ਹੁਣ ਘੱਟ ਟਾਈਮ ਲੱਗਿਆ ਹੈ ਨਾ, ਉੱਧਰ ਪਰਸੋਂ ਆਪਾਂ ਉੱਦਾਂ ਹੀ ਲਾ ਰਹੇ ਸੀਗੇ, ਅਤੇ ਹੁਣ ਗਰਮ ਕਰਕੇ ਪਾਣੀ ਪਾਉਣ ਨਾਲ ਉਹ ਪੋਲੀ ਹੋ ਗਈ, ਅਤੇ ਆਰਾਮ ਨਾਲ ਲੈ ਗਈ। ਅਤੇ ਆਹ ਦੇਖੋ ਪਹਿਲਾਂ ਤਾਂ ਹੈ ਨਾ, ਆ ਜਾਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ ਨਾ, ਜਿਵੇਂ ਪਹਿਲਾਂ ਲਾਈਟ ਨੀਚੇ ਗਾਰਾ ਗੁਰਾ ਜੰਮ ਕੇ ਆ ਗਈ, ਅਤੇ ਆਹ ਇੱਥੇ ਸਕਰੈਚ ਪਹਿਲਾਂ ਦੀ ਆ, ਇਹ ਵੀ ਤੁਹਾਨੂੰ ਪਹਿਲਾਂ ਦੱਸਿਆ, ਅਤੇ ਆਹ ਗੂੰਦ ਗਾਂ ਜੀ ਕਿਤੇ ਕਿਤੇ ਰਹਿ ਗਈ ਉਹਦੇ ਨਾਲੋਂ, ਅਤੇ ਆਹ ਉਹ ਸਟੀਕਰ ਪੱਟਿਆ ਸੀਗਾ ਇੱਕ ਕੰਪਨੀ ਵਾਲਾ, ਉਹ ਖਰਾਬ ਜਿਹਾ ਸੀਗਾ ਅਤੇ ਉਹਦੀ ਗੂੰਦ ਆ ਇਹ, ਅਤੇ ਮਤਲਬ ਉਹਦੀ ਗੂੰਦ ਦੇ ਉੱਤੇ ਟੇਪ ਦੀ ਗੂੰਜ ਹੀ ਜੰਮ ਗਈ, ਉਹ ਤਾਂ ਸਾਫ਼ ਕਰਤਾ ਸੀ, ਅਤੇ ਆਹ ਦੇਖੋ ਅਸੀਂ ਉੱਪਰ ਕਿਤੇ ਕਿਤੇ ਦੇਖਦੀ ਹੈ ਨਾ ਗੂੰਜ ਹੀ ਰਹੀ ਹੋਈ ਆ, ਅਤੇ ਆਹ ਦਾਗ ਆ ਪੁਰਾਣੀ ਛਾਤਰੀ ਦਾ, ਅਤੇ ਆਹ ਇਹਦੇ ਨੀਚੇ ਹੈ ਨਾ ਪਾਣੀ ਪੂਣੀ ਖੜ ਕੇ ਜਰ ਲੱਗੀ ਹੋਈ ਆ, ਅਤੇ ਰਬੜਾਂ ਜਿਹੀਆਂ ਨਹੀਂ ਸੀ ਪਾਈਆਂ ਹੋਈਆਂ ਉਹਦੇ ਨੀਚੇ, ਅਤੇ ਆਹ ਫਰੰਟ ਲਾਈਟ ਦੇ ਨੀਚੇ ਆ ਕੇ ਜਰ, ਬਾਕੀ ਮਗਰਾਟ ਸਾਫ਼ ਹੈ ਨਾ, ਬਸ ਜਿੱਥੇ ਤੇ ਗਾਰਾ ਖੜ ਕੇ ਜਰ ਰਹੀ ਹੋਈ ਆ ਉਹ ਆਈ ਹੋਈ ਆ, ਅਤੇ ਆ ਜਿਹੜੀਆਂ ਛੋਟੀਆਂ ਮੋਟੀਆਂ ਝਰੀਟਾਂ ਨੇ ਕੁਛ ਤਾਂ ਹੁਣ ਟੇਪ ਨਾਲ ਰੰਗ ਪੱਟਿਆ ਗਿਆ, ਅਤੇ ਕੁਛ ਮਾੜਾ ਮੋਟਾ ਤਾਂ ਹੁਣ ਪਹਿਲਾਂ ਬੈਡ ਦੇ ਬੂਟ ਦੇ ਹੁੰਦੇ ਸੀਗੇ ਮਗਰਾਟ 'ਤੇ, ਅਤੇ ਉਵੇਂ ਪਈ ਹੋਇਆ ਆਹ ਪਹਿਲਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ, ਅਤੇ ਅੱਧੀਆਂ ਕੁ ਹੁਣ ਵਿੱਚ ਟੇਪ ਨਾਲ ਪੱਟਿਆ ਗਿਆ ਰੰਗ, ਪਰਲੀ ਸਾਈਡ ਵਾਲਾ ਮਗਰਾਟ ਜਿਹੜਾ ਉਹ ਅੰਦਰੋਂ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਆ, ਆਹ ਦੇਖੋ ਉੱਪਰੋਂ ਤਾਂ ਉਹੀ ਉਹਦੇ ਸਦਰੀ ਕਰਕੇ, ਅਤੇ ਆਹ ਲਾਈਟ ਨੀਚੋਂ ਸਾਫ਼ ਹੈ, ਅਤੇ ਆਹ ਉਰੇ ਥੋੜ੍ਹੀਆਂ ਜਿਹੀਆਂ ਝਰੀਟਾਂ ਨੇ, ਆਹ ਦੇਖੋ ਇਹ ਰੰਗ ਲਿਆ ਹੋਇਆ ਉੱਪਰੋਂ ਜਿਹੜਾ ਥੋੜ੍ਹਾ ਮੋਟਾ ਲਿਆ ਉਹ ਟੇਪ ਨਾਲ ਲਿਆ, ਪਿੱਛੋਂ ਇਹ ਲਾਈਟ ਇਹ ਵੀ ਸਾਫ਼ ਆ, ਉੱਧਰ ਲਿਆ ਮਗਰਾਟ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਆ ਲਾਈਟਾਂ ਵਾਲੇ ਥਾਵੋਂ, ਅਤੇ ਉੱਪਰੋਂ ਇੱਥੇ ਜਿਹੜੀਆਂ ਝਰੀਟਾਂ ਨੇ ਉਹ ਇੱਧਰ ਥੋੜ੍ਹੀਆਂ ਜ਼ਿਆਦਾ ਆ ਵਾਲੀਆਂ ਉੱਧਰ ਘੱਟ ਨੇ, ਆਹ ਉਰੇ ਵੀ ਇਹਦੇ ਜਰਨੀ ਕੋਈ ਖਾਸ ਨਹੀਂ ਹੈਗੀ, ਆਹ ਉੱਪਰ ਉੱਪਰ ਆ, ਆਹ ਉਰੇ ਲਾਈਟ ਕਸਿੰਦੀ ਸੀਗੀ ਉਹਦਾ ਦਾਗ ਇਹ, ਆਹ ਇੱਥੇ ਨੀਚੇ ਵੱਜ ਵੱਜ ਉਹਨੇ ਆ ਰੰਗ ਲਾਇਆ ਪਿਆ, ਇੱਕ ਇੱਧਰਲੀ ਸਾਈਡ ਵੀ ਲਾਈਟ ਕਸੀ ਹੁੰਦੀ ਸੀ
ਤੇ ਉਹ ਇੱਥੇ ਕਸੀ ਹੁੰਦੀ ਸੀ ਪਤਾ ਨਹੀਂ ਇੱਥੇ ਹਾਂ ਇਹਦੇ 'ਚ ਸੀਗੀ ਸ਼ਾਇਦ ਉਹਦੇ ਅਤੇ ਉਹਨੇ ਵੀ ਆਹ ਨਿਸ਼ਾਨ ਪਾਇਆ ਪਿਆ ਉਹ ਉੱਪਰ ਕਰਕੇ ਹੈ ਨਾ ਮਤਲਬ ਉਹ ਟਾਇਟ ਸੀਗੀ ਉਹ ਨੀਚੇ ਨਹੀਂ ਸੀ ਵੱਜਦੀ ਇੱਧਰਲੀ ਢਿੱਲੀ ਸੀ ਉਹ ਆ ਨੀਚੇ ਵੱਜ ਵੱਜ ਹੈ ਨਾ ਰੰਗ ਲੈ ਗਿਆ ਅਤੇ ਇੱਕ ਉਹ ਨੱਟ ਨਵਾਂ ਪਵਾਉਣਾ ਨੀਚੇ ਵਾਲਾ ਉਹ ਫ੍ਰੀ ਆ ਅਤੇ ਬਾਕੀ ਮੂਹਰੋਂ ਛਾਤਰੀ ਵੀ ਨੀਵੀਂ ਕਰਨੀ ਆ ਥੋੜ੍ਹੀ ਜਿਹੀ ਇਹ ਸਾਰੇ ਕੰਮ ਕਰਾ ਕੇ ਉਹ ਤੋਂ ਬਾਅਦ ਆਪਾਂ ਟੇਪ ਕਰਾਵਾਂਗੇ ਇੱਕ ਆਪਾਂ ਸੀਟ 'ਤੇ ਚੜਾਉਣਾ ਸੀਟ ਕਵਰ ਨਵਾਂ ਆਹ ਮਤਲਬ ਪੁਰਾਣੇ ਸਟਾਈਲ ਦਾ ਇਹਨੂੰ ਲਾ ਦੇਣਾ ਅਤੇ ਨਵੇਂ ਸਟਾਈਲ ਦਾ ਚਾੜਾਂਗੇ ਜਿਵੇਂ ਗੱਡੀ ਦੀ ਸੀਟ ਹੁੰਦੀ ਆ ਉਵੇਂ ਉਹ ਜੀ ਨਾ ਮਿੱਤਰੋ ਹੁਣ ਉਹ ਚੱਕਿਆ ਅਗਲਾ ਦਿਨ ਅਤੇ ਹੁਣ ਆਪਾਂ ਚੱਲਿਆ ਟਰੈਕਟਰ ਦੀ ਸੀਟ 'ਤੇ ਕੱਪੜਾ ਚੜਵਾਉਣ ਪਹਿਲਾਂ ਥੋੜ੍ਹਾ ਜਿਹਾ ਨਾ ਸਿੰਪਲ ਜਿਹੇ ਟਾਈਪ ਦਾ ਹੁਣ ਵਧੀਆ ਨਵੇਂ ਜਿਹੇ ਸਟਾਈਲ ਦਾ ਚੜਵਾ ਕੇ ਲਿਆਉਣਿਆ ਅਤੇ ਚੱਲਦੇ ਹੁਣ ਧੂਰੀ ਨੂੰ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੱਪੜਾ ਚੜਾ ਕੇ ਇਹੋ ਜਿਹਾ ਚੜਾਉਣੇ ਆ ਜਦੋਂ ਮਿੱਤਰੋ ਸਵੇਰ ਤੋਂ ਸ਼ਾਮ ਹੋ ਚੁੱਕੀ ਆ ਆਹ ਖੋਲ੍ਹੀ ਪਈ ਆ ਜੀ ਟਰੈਕਟਰ ਦੀ ਯਾਰ ਹੈ ਨਾ ਲਾਈਟ ਨਹੀਂ ਸੀਗੀ ਅਤੇ ਦੁਪਹਿਰੇ ਜਿਹੀ ਆਈ ਆ ਅਤੇ ਉਹ ਤੋਂ ਪਹਿਲਾਂ ਕੱਲ੍ਹ ਦਾ ਕੰਮ ਸੀਗਾ ਬਾਈ ਕੋਲ ਮੂਹਰੇ ਅਤੇ ਹੁਣ ਸੀਟ ਖੋਲ੍ਹੀ ਹੋਈ ਆ ਅਤੇ ਆਹ ਨੀਚੇ ਸਪੇਸਰ ਲਵਾਇਆ ਹੋਇਆ ਇਹਦੇ ਨਾਲ ਉੱਚੀ ਚੱਕੀ ਹੋਈ ਆ ਸੀਟ ਅਤੇ ਪਹਿਲਾਂ ਨੀਚੇ ਕਸੀ ਹੋਈ ਸੀ ਫਿਰ ਆਹ ਵਿੱਚ ਮਤਲਬ ਸਪੇਸ ਦਿੱਤੀ ਆ ਉੱਚੀ ਕਰੀ ਸੀ ਇੰਨੀ ਕੁ ਅਤੇ ਆਹ ਪਈ ਆਪਣੀ ਇੱਧਰ ਸੀਟ ਇਹਦਾ ਤੁਹਾਨੂੰ ਪੂਰੀ ਬਣੀ ਤਾਂ ਫਿਰ ਦਿਖਾਉਣੇ ਆ ਲਓ ਜੀ ਮਿੱਤਰੋ ਕਰੋ ਚੈੱਕ ਸੀਟ ਆ ਸਾਈਡ ਤੋਂ ਆਹ ਚੀਜ਼ ਮਤਲਬ ਉੱਚੀ ਆ ਮੂਹਰੋਂ ਉੱਚੀ ਆ ਉਹ ਸਾਈਡਾਂ ਵੀ ਉੱਚੀਆਂ ਬਾਕੀ ਤੁਹਾਨੂੰ ਸਵੇਰੇ ਦਿਖਾਵਾਂਗੇ ਦਿਨਾਂ 'ਚ ਲਓ ਜੀ ਮਿੱਤਰੋ ਸੀਟ ਕਰੋ ਚੈੱਕ ਪੂਰੀ ਹੈ ਨਾ ਸਾਈਡਾਂ ਤੋਂ ਬੋਲੀ ਹੱਥੋਂ ਬੋਲੀ ਆ ਅਤੇ ਉਹ ਪਿੱਛੋਂ ਬੜੀ ਜਣੀ ਸਿੰਪਲ ਆ ਅਤੇ ਕੰਫਰਟੇਬਲ ਪੂਰੀ ਆ ਅਤੇ ਹੁਣ ਆਪਾਂ ਆ ਧੂਰੀ ਲਾਡੀ ਕੋਲ ਅਤੇ ਅਗਲੇ ਤੋਂ ਵੀ ਅਗਲਾ ਦਿਨ ਹੋ ਚੁੱਕਿਆ ਦੋ ਦਿਨ ਲੰਘ ਚੁੱਕਿਆ ਮਤਲਬ ਸੀਟ ਲੋ ਹਕਰਾਈ ਨੂੰ ਅਤੇ ਦੋ ਦਿਨ ਕੰਮ ਜਿਹਾ ਸੀਗਾ ਟਾਈਮ ਨਹੀਂ ਲੱਗਿਆ ਅਤੇ ਹੁਣ ਆਪਾਂ ਆਏ ਹਾਂ ਮਗਰਾਟਾਂ 'ਤੇ ਟੇਪ ਕਰਾਉਣ ਲਓ ਜੀ ਮਿੱਤਰੋ ਇੱਧਰਲਾ ਮਗਰਾਟ ਤਾਂ ਹੋ ਗਿਆ ਕੰਪਲੀਟ ਮਗਰਾਟਾਂ ਵਾਲੀਆਂ ਲਾਈਟਾਂ ਨੇਗੀਆਂ ਵਾਲੀਆਂ ਅਤੇ ਇਹ ਵਾਲੀਆਂ ਚਾਰੇ ਜਿਹੜੀਆਂ ਲਾਈਟਸ ਨੇ ਆਪਾਂ ਕਰਦੇ ਹੁਣ ਫਿੱਟ ਅਤੇ ਉਹ ਤੋਂ ਪਹਿਲਾਂ ਰੋਟੀ ਰੋਟੀ ਖਾ ਲਈਏ ਕਿਉਂਕਿ 8 ਵੱਜ ਚੁੱਕੇ ਨੇ ਲਗਭਗ ਅਤੇ ਉਹ ਤੋਂ ਬਾਅਦ ਆ ਲਾਈਟਾਂ ਕੱਸਦੇ ਹਾਂ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਲਓ ਜੀ ਮਿੱਤਰੋ ਲਾਈਟਾਂ ਲੈ ਕੇ ਆਪਾਂ ਪਹੁੰਚ ਗਏ ਟਰੈਕਟਰ ਕੋਲ ਅਤੇ ਹੁਣ ਆਪਾਂ ਦੋਨੋਂ ਸਾਈਡਾਂ ਵਾਲੀਆਂ ਲਾਈਟਾਂ ਜਿਹੜੀਆਂ ਉਹ ਕੱਸਦੇ ਹਾਂ ਲਓ ਜੀ ਮਿੱਤਰੋ ਅਤੇ ਮਗਰਲੀਆਂ ਲਾਈਟਾਂ ਦਾ ਮੈਂ ਉੱਧਰ ਕੱਸਿਆ ਅਤੇ ਆਹ ਮੂਰਲੀਆਂ ਨੇ ਟਰੈਕਟਰ ਦੀਆਂ ਅਤੇ ਆਹ ਦੇਖੋ ਜੀ ਇਹਦੇ ਨਟ ਕਿੱਡੇ ਆ ਇਹਦੇ ਛੋਟੇ ਆ ਇਹ ਤਾਂ ਮੂਹਰੋਂ ਕੱਟਦੇ ਸੀਗੇ ਨਟ ਦੇਖੋ ਇਹਦੇ ਨਟ ਮੈਂ ਅੱਗਿਓਂ ਕੱਟਤੇ ਸੀ ਅਤੇ ਇਹਦੇ ਰਹਿੰਦੇ ਆ ਇਹ ਯਾਰ ਉਦੋਂ ਮਤਲਬ ਇੱਧਰਲੀ ਸਾਈਡ ਪਲੱਗ ਸੀ ਨਾ ਇੱਧਰ ਇੱਥੇ ਟਰੈਕਟਰ ਖੜ੍ਹੇ ਦੇ ਕੱਟਤੇ ਅਤੇ ਤੋਂ ਦੂਜੀ ਸਾਈਡ ਸੀ ਤਾਂ ਕਰਕੇ ਉਦੋਂ ਦੀ ਰਹਿੰਦੇ ਆ ਅਤੇ ਹੁਣ ਆਹ ਵਾਲੇ ਨਟ ਆ ਜਿਹੜੇ ਇਹਨਾਂ ਨੂੰ ਵੀ ਕੱਟ ਕੇ ਇਹਨਾਂ ਦੇ ਬਰਾਬਰ ਕਰਦੇ ਹਾਂ ਅਤੇ ਫਿਰ ਇਹਨਾਂ ਨੂੰ ਵੀ ਟਰੈਕਟਰ 'ਤੇ ਕੱਸਦੇ ਹਾਂ ਲਓ ਜੀ ਮਿੱਤਰੋ ਲਾਈਟਾਂ ਆਪਾਂ ਚਾਰੇ ਕੱਸਤੀਆਂ ਅਤੇ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ ਆਹ ਦੇਖੋ ਅਤੇ ਨਟ ਉੱਟ ਨਟ ਹੈ ਨਾ ਸਾਰਿਆਂ ਦੇ ਟਾਈਟ ਕਰਤੇ ਆਪਾਂ ਅਤੇ ਬ੍ਰੇਕ ਲਾਈਟ ਆ ਜਿਹੜੀ ਉਹ ਵੀ ਚੱਲਦੀ ਕਰਤੀ ਆਹ ਬ੍ਰੇਕ ਦੱਬੀਆਂ ਬਸ ਇੱਧਰੋਂ ਇੱਕ ਮਿੰਟ ਚਾਬੀ ਲਾ ਲਾ ਹਟ ਜਾ ਦੱਬ ਦੇਖੋ ਪਤਾ ਲੱਗਦਾ ਤੇਜ਼ ਹੋ ਗਈ ਹੌਲੀ ਹੋ ਗਈ ਤੇਜ਼ ਹੌਲੀ ਅਤੇ ਫਿਰ ਬਾਕੀ ਲਾਈਟਾਂ ਬੰਦ ਕਰਕੇ ਚੈੱਕ ਕਰਾਉਂਦੇ ਹਾਂ ਅਤੇ ਆਹ ਬੰਦ ਹੋ ਗਈਆਂ ਆਹ ਇੰਡੀਕੇਟਰ ਦੇਖੋ ਲਾਈਟਾਂ ਜਮੀ ਬੰਦ ਆ ਅਤੇ ਦੱਬੀ ਬ੍ਰੇਕ ਕਰੋ ਚੈੱਕ ਅਤੇ ਇਹਦਾ ਹੈ ਨਾ ਫਾਇਦਾ ਕਈ ਵਾਰ ਰਾਤ ਨੂੰ ਜਾਂ ਦਿਨ 'ਚ ਹੈ ਨਾ ਪਿੱਛੇ ਕੋਈ ਚੀਜ਼ ਤੇਜ਼ ਆ ਰਹੀ ਉਹਨੂੰ ਪਤਾ ਲੱਗ ਜਾਂਦਾ ਵੀ ਹਾਂ ਚੀਜ਼ ਨੇ ਬ੍ਰੇਕ ਮਾਰਿਆ ਅਤੇ ਇਹ ਚੀਜ਼ ਚੱਲਦੀ ਰਹਿਣੀ ਚਾਹੀਦੀ ਆ ਅਤੇ ਹੁਣ ਆਪਾਂ ਲੱਗੇ ਹੈਂਡਲ ਕਸਣ ਕਿਉਂਕਿ ਹੈਂਡਲਾਂ ਤੋਂ ਬਿਨਾਂ ਦੇਖੋ ਹੈ ਨਾ ਮਗਰਾਟ
ਮਤਲਬ ਐਵੇਂ ਜਿਹੇ ਲੱਗ ਮਤਲਬ ਸਿੰਪਲ ਜਿਹੇ ਲੱਗ ਰਹੇ ਐਂ ਉਈ ਐਂ ਗੋਲ ਜਿਹੇ ਪਰ ਹੁਣ ਹੀ ਬਸ ਅਤੇ ਦੇਖੋ ਸਿੰਪਲ ਜਿਹੇ ਲੱਗ ਰਹੇ ਆ ਅਤੇ ਵੈਸੇ ਵੀ ਜੇ ਕੋਈ ਬੰਦਾ ਹੈ ਨਾ ਉੱਪਰ ਬੈਠਾ ਹੋਵੇ ਇੱਥੇ ਤਾਂ ਮਤਲਬ ਜੇ ਕਈ ਵਾਰ ਤੇਜ਼ ਬ੍ਰੇਕ ਲੱਗ ਜਾਣ ਤਾਂ ਉਹ ਬੰਦੇ ਦੀ ਕੋਈ ਗ੍ਰਿਪ ਨਹੀਂ ਰਹਿੰਦੀ ਅਤੇ ਉਸ ਖੜ ਜਾ ਖੜ ਜਾ ਅਤੇ ਉਹ ਬੰਦਾ ਮਤਲਬ ਨੀਚੇ ਵੀ ਤਿਲਕ ਸਕਦਾ ਤਾਂ ਕਰਕੇ ਵੀ ਇੱਥੇ ਆਪਾਂ ਹੈਂਡਲ ਆ ਜਿਹੜੇ ਉਹ ਲਾ ਰਹੇ ਹਾਂ ਲਓ ਜੀ ਮਿੱਤਰੋ ਹੈਂਡਲ ਇੱਧਰਲਾ ਤਾਂ ਆਪਾਂ ਕੱਸਦਾ ਅਤੇ ਉੱਧਰਲਾ ਕੱਸਦੇ ਹਾਂ ਅਤੇ ਜਿਵੇਂ ਕਿ ਤੁਹਾਨੂੰ ਕਿਹਾ ਸੀ ਬਾਂਸਲਾ ਥੱਲੇ ਪਾ ਕੇ ਫਿਰ ਉਵੇਂ ਕੱਸਿਆ ਹੁਣ ਇਹ ਨੀਚੇ ਨਹੀਂ ਦੱਬੂਗਾ ਜਿਵੇਂ ਪਹਿਲਾਂ ਮਤਲਬ ਹੈ ਨਾ ਇਹਦੇ 'ਤੇ ਭਾਰ ਆਉਂਦਾ ਸੀਗਾ ਤਾਂ ਉੱਧਰ ਨਟ ਸੀਗੇ ਜਿਹੜੇ ਉਹ ਮਗਰਾਟ ਦੇ ਵਿੱਚ ਵੜ ਜਾਂਦੇ ਸੀ ਅਤੇ ਹੁਣ ਨਹੀਂ ਵੜਦੇ ਕਿਉਂਕਿ ਬਾਂਸਲ ਨੇ ਜ਼ਿਆਦਾ ਜਗ੍ਹਾ ਘੇਰ ਲਈ ਅਤੇ ਜਿਹੜੇ ਨੀਚੇ ਪਹਿਲਾਂ ਉੱਤੇ ਨੀਚੇ ਜਿਹੜਾ ਸੀਗਾ ਉਹ ਵੀ ਮੈਂ ਸਵੇਰੇ ਨਹੀਂ ਆ ਸ਼ਾਮ ਨੂੰ ਜਦ ਆਪਾਂ ਟੇਪ ਕਰਾਉਣ ਗਏ ਉਹ ਤੋਂ ਪਹਿਲਾਂ ਮੈਂ ਸਿੱਧਾ ਕਰਾ ਲਿਆ ਸੀ ਅਤੇ ਉੱਥੇ ਮੈਂ ਕੋਈ ਕਲਿੱਪ ਨਹੀਂ ਬਣਾਈ ਅਤੇ ਕਿਉਂਕਿ ਉਹਦਾ ਅੱਧਾ ਮਿੰਟ ਲੱਗਿਆ ਬਸ ਨੀਚੋਂ ਬਾਈ ਨੇ ਲਾ ਕੇ ਹੈ ਨਾ ਉੱਪਰੋਂ ਸੱਟ ਜੀ ਮਾਰ ਕੇ ਮਿੰਟ 'ਚ ਸਿੱਧਾ ਕਰਤਾ ਅਤੇ ਹੁਣ ਆਪਾਂ ਉੱਧਰਲਾ ਹੈਂਡਲ ਵੀ ਕੱਸਦੇ ਹਾਂ ਅਤੇ ਉਹ ਤੋਂ ਬਾਅਦ ਲਓ ਜੀ ਮਿੱਤਰੋ ਆਹ ਵੀ ਹੈਂਡਲ ਆਪਾਂ ਲਾਤਾ ਅਤੇ ਲਾਈਟਾਂ ਤੁਹਾਨੂੰ ਚਲਾ ਕੇ ਦਿਖਾ ਤੀਆਂ ਅਤੇ ਟੇਪ ਦਾ ਕੰਮ ਜਿਹੜਾ ਆਪਣਾ ਹੈ ਨਾ ਇਹ ਹੋਇਆ ਕੰਪਲੀਟ ਅਤੇ ਜਿਹੜਾ ਹੁਣ ਚਿੱਬ ਸੀਗੇ ਮਗਰਾਟਾਂ 'ਚ ਪਿੱਛੋਂ ਵੀ ਕੱਢਤੇ ਅਤੇ ਜਿਹੜੇ ਆ ਰਹੇ ਸੀਗੇ ਉਹ ਵੀ ਸਹੀ ਕਰਤੇ ਅਤੇ ਯਾਰ ਉਹ ਵਾਲਾ ਨਟ ਆ ਜਿਹੜਾ ਉਹ ਸਵੇਰੇ ਦੇਖਦੇ ਹਾਂ ਉਹ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲਣਾ ਸਵੇਰੇ ਉਹਨੂੰ ਨਵਾਂ ਪਾਉਣੇ ਆ ਅਤੇ ਸਾਤਰੀ ਥੋੜ੍ਹੀ ਜਿਹੀ ਡਾਊਨ ਵੀ ਕਰਾਂਗੇ ਜੇ ਸਵੇਰੇ ਟਾਈਮ ਲੱਗਿਆ ਤਾਂ ਕਿਉਂਕਿ ਅਲਟੀਨੇਟਰ ਬਦਲਣਾ ਟਰੈਕਟਰ ਦਾ ਅਤੇ ਅਲਟੀਨੇਟਰ ਦਾ ਕੰਮ ਕਰਨਾ ਆਪਾਂ ਕੱਲ੍ਹ ਨੂੰ ਪਰਸੋਂ ਨੂੰ ਹੈਗਾ ਨਗਰ ਕੀਰਤਨ ਅਤੇ ਨਗਰ ਕੀਰਤਨ 'ਤੇ ਆਪਾਂ ਟਰੈਕਟਰ ਲਾਉਣਾ ਹੈਗਾ ਮਤਲਬ ਪਿੰਡ ਦਾ ਨਹੀਂ ਹੈਗਾ ਅਤੇ ਇੱਥੇ ਆਪਣੇ ਮਤਲਬ ਸਾਡੇ ਏਰੀਏ ਦਾ ਉਹ ਥੋੜ੍ਹਾ ਜਿਹਾ ਆਪਾਂ ਕਹਿੰਦੇ ਜਿਹੜਾ ਵੱਡਾ ਨਗਰ ਕੀਰਤਨ ਹੁੰਦਾ ਉਹ ਆ ਉਹਦੇ 'ਚ ਵੈਸੇ ਹੀ ਟਰੈਕਟਰ ਲੈ ਕੇ ਜਾਣਾ ਹੈਗਾ ਅਤੇ ਹੋਰ ਵੀ ਖਾਸ ਬਹੁਤ ਮੁੰਡੇ ਲੈ ਕੇ ਆਉਣਗੇ ਅਤੇ ਆਪਾਂ ਵੀ ਲੈ ਕੇ ਜਾਣਾ ਅਤੇ ਅਲਟੀਨੇਟਰ ਬਦਲਣਾ ਕੱਲ੍ਹ ਨੂੰ ਪਰਸੋਂ ਹੈਗਾ ਨਗਰ ਕੀਰਤਨ ਅਤੇ ਕੱਲ੍ਹ ਨੂੰ ਦੇਖਦੇ ਹਾਂ ਜੇ ਅਲਟੀਨੇਟਰ ਦਾ ਕੰਮ ਸਵੇਰੇ ਕਰਨਾ ਹੋਇਆ ਤਾਂ ਫਿਰ ਆਪਾਂ ਸਤਰੀ ਸੁਤਰੀ ਹੈ ਨਾ ਪਰਸੋਂ ਤੋਂ ਬਾਅਦ ਦੇਖਾਂਗੇ ਡਾਊਨ ਜਿਹੜੀ ਕਰਨੀ ਆ ਮੂਹਰੋਂ ਨੀਵੀਂ ਅਤੇ ਨਹੀਂ ਫਿਰ ਆਪਾਂ ਕੱਲ੍ਹ ਨੂੰ ਸਵੇਰੇ ਕਰ ਲਾਂਗੇ ਜੇ ਅਲਟੀਨੇਟਰ ਦਾ ਕੰਮ ਕਰਨਾ ਹੋਇਆ ਦੁਪਹਿਰੇ ਅਤੇ ਟਰੈਕਟਰ ਆਪਾਂ ਧਵਾਉਣਾ ਵੀ ਹੈ ਜੇ ਟਾਈਮ ਲੱਗਿਆ ਤਾਂ ਧਵਾ ਲਾਂਗੇ ਨਹੀਂ ਫਿਰ ਘਰ ਪਾਣੀ ਮਾਰ ਲਾਂਗੇ ਅਤੇ ਕਿਉਂਕਿ ਪਹਿਲਾਂ ਪ੍ਰੈਸ਼ਰ ਨਾਲ ਤਾਂ ਧੋਤੇ ਹੀ ਹੋਇਆ ਹੈਗਾ ਹੈ ਨਾ ਅਤੇ ਬਾਕੀ ਓਕੇ ਜੀ ਫਿਰ ਆਹ ਬਲੌਗ ਆਪਾਂ ਕਰਦੇ ਹਾਂ ਇੱਥੇ ਐਂਡ ਅਤੇ ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ ਕਮੈਂਟ ਕਰਿਓ ਅਤੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਕਿਉਂਕਿ ਘੈਂਟ ਘੈਂਟ ਵੀਡੀਓਜ਼ ਨੇ ਜਿਹੜੀਆਂ ਔਨ ਦੀ ਵੇ ਨੇ ਅਤੇ ਅੱਗੇ ਅੱਗੇ ਤੁਹਾਨੂੰ ਪਤਾ ਲੱਗ ਗਿਆ ਜਾਣਾ ਹੈ ਨਾ ਅਤੇ ਹੁਣ ਆਪਾਂ ਜਿਹੜਾ ਸਾਨੂੰ ਹੁੰਦੇੜਾ ਜਿਹਾ ਥੱਲੇ ਆਉਂਦਾ ਸੀ ਉਹਨੂੰ ਧਰਦੇ ਹਾਂ ਉੱਧਰ ਅਤੇ ਮਗਰਾਟਾਂ ਦਾ ਆਪਣਾ ਕੰਮ ਹੋਇਆ ਡਨ ਅਤੇ ਜਿਹੜੀਆਂ ਨੀਚੇ ਯਾਰ ਲਾਈਟਾਂ ਸੀਗੀਆਂ ਨਾ ਜੀਰੀ ਵੱਢਣ ਵੇਲੇ ਉਹ ਇੱਥੇ ਤੱਕ ਟੁੱਟੀਆਂ ਸੀ ਇੱਥੋਂ ਪਿੱਛੇ ਪਿੱਛੇ ਨੇ ਇੱਥੋਂ ਅੱਗੇ ਨਹੀਂ ਹੈਗੀਆਂ ਅਤੇ ਆਪਾਂ ਉੱਥੇ ਤੱਕ ਲਾਤੀਆਂ ਸੀਗੀਆਂ ਅਤੇ ਹੁਣ ਆਪਾਂ ਹੋਰ ਲਿਆਵਾਂਗੇ ਦੇਖਦੇ ਹਾਂ ਕੱਲ੍ਹ ਨੂੰ ਹੈ ਨਾ ਜੇ ਆਹੀ ਟਾਈਮ ਮਤਲਬ ਟਾਈਮ ਮਿਲਿਆ ਅਜੇ ਵੇਲੇ ਆਪਾਂ ਜਲਦੀ ਵਿਹਲੇ ਹੋ ਗਏ ਤਾਂ ਅੱਗੇ ਲਾ ਕੇ ਤਾਂ ਇੱਕ ਹੋਰ ਵੀ ਕਲਰ ਦੀਆਂ ਆਪਾਂ ਲੈ ਕੇ ਆਉਣੀਆਂ ਅਤੇ ਉਹ ਤੁਸੀਂ ਕਮੈਂਟ ਕਰਕੇ ਦੱਸਿਆ ਵੀਡੀਓ 'ਚ ਕਿਉਂਕਿ ਇਹ ਤੁਹਾਨੂੰ ਕੱਲ੍ਹ ਨੂੰ 6 ਵਜੇ ਹੱਥ ਨੇ ਦੇਖਣ ਨੂੰ ਮਿਲ ਜਾਣੀ ਆ ਅਤੇ ਉਹਦੀ ਮਾਂ ਦਾ ਹੋਇਆ ਧੂਰੀ ਹੁਣ ਲੈ ਕੇ ਆਊਂਗਾ ਵੀ ਕਿਹੜੇ ਰੰਗ ਦੀਆਂ ਲਾਈਟਸ ਜਿਹੜੀਆਂ ਹੋਰ ਲੈ ਕੇ ਆਵਾਂ ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਬਲੂ ਦੇ ਨਾਲ ਨੀਚੇ ਬਲੂ ਤਾਂ ਹੈਗੀਆਂ ਅਤੇ ਬਲੂ ਦੇ ਨਾਲ ਵਾਈਟ ਲਾਈਏ ਜਾਂ ਫਿਰ ਜੈਲੋ ਲਾਈਏ ਪਹਿਲਾਂ ਵਾਂਗੂ ਫਲੈਸ਼ਰ ਲਾ ਦੇਣਾ ਆਪਾਂ ਅਤੇ ਬਲਿੰਕ ਕਰਨਗੀਆਂ ਅਤੇ ਬੰਪਰ ਦੇ ਨੀਚੇ ਵੀ ਆਪਾਂ ਲਾ ਦੇਣੀਆਂ ਉਹੀ ਅਤੇ ਕੱਲ੍ਹ ਨੂੰ ਮੈਂ ਲੈ ਕੇ ਆਊਂਗਾ ਸ਼ਾਮ ਨੂੰ ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਅਤੇ ਓਕੇ ਜੀ ਹੁਣ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਆਹ ਬਲੌਗ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਕੰਮ ਜਿਹੇ ਸੀਗੇ ਹੋਰ ਵੀ ਅਤੇ ਤਾਂ ਕਰਕੇ ਜ਼ਿਆਦਾ ਕੋਈ ਬਣਿਆ ਨਹੀਂ ਸੀ ਅਤੇ ਨਾਲੇ ਹੈ ਨਾ ਆਹ ਮਗਰਾਟਾ ਤੋਂ ਬਿਨਾਂ ਆਪਾਂ ਜੋ ਵੀ ਟੇਪ ਟੂਪ ਕਰਾਈ ਆ ਉਹ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ ਸਵੇਰੇ ਜਦ ਮੈਂ ਸਟਾਰਟਿੰਗ ਕਰੂੰਗਾ ਉਹਦੀ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਬੰਪਰ 'ਤੇ ਵੀ ਕੀ ਕੁਛ ਲਵਾਇਆ ਅਤੇ ਕੱਲ੍ਹ ਨੂੰ ਜੋ ਕੁਛ ਕਰਾਂਗੇ ਨਾ ਉਹ ਤੁਹਾਨੂੰ ਦਿਖਾ ਦੇਵਾਂਗੇ ਮਤਲਬ ਜਿਹੜਾ ਕੱਲ੍ਹ ਨੂੰ ਕਰਾਂਗੇ ਤੁਹਾਨੂੰ ਪਰਸੋਂ ਦੇਖਣ ਨੂੰ ਮਿਲ ਜਾਣਾ ਅਤੇ ਆਹ ਤੁਹਾਨੂੰ ਕੱਲ੍ਹ ਨੂੰ ਦੇਖਣ ਨੂੰ ਮਿਲੂਗੀ ਅਤੇ ਜਿਹੜਾ ਨਗਰ ਕੀਰਤਨ ਵਾਲਾ ਬਲੌਗ ਆਉਣਾ ਉਹ ਤੋਂ ਅਗਲੇ ਦਿਨ ਮਿਲ ਜਾਣਾ ਹੁਣ ਤੁਹਾਨੂੰ ਲਗਾਤਾਰ ਬਲੌਗ ਮਿਲਣੇ ਆ ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਓਕੇ ਜੀ ਬਾਏ ਬਾਏ।